बाहर दोपहर अंदरों अमिताभ बच्चन निकल के आया और उसने मैनू देखा, उन्हें कहा सिख तुम्हारा यहाँ क्या काम, तुम गद्दार हो। और उन्हें मेरे थप्पड़ मार के कहता मारो इनको, और कह के वो अंदर चला गया। और कहते फिर वो जड़ी पब्लिक सी वो मेरे से टुट पई। मैनू नहीं पता फिर मेरे सिर च किसी ने की मारिया। कहते दूजे दिन मैनू होश आया, उत्थे जड़ा गलियारा हुंदा मैनू उत्थे पाया होया सी। उन्होंने साढ़े बैक साइड के उपर 6th बटालियन सी, तो साढ़े तो रात को अटैक होया सीगा, उन्होंने पथराव किया 60-70 बंदियां ने। तो मैं पूछन लगे कहते तुसी किस तरह आए, तो मैं कहा जी भी इस तरह करके मेरे तो पिछे पुलिस वालिया ने अटैक किया। सब तो बड़ी गल है जिसने पीस मेनटेन करना है, जिहड़ी एजेंसी जिसने लॉ एंड ऑर्डर नूं देखना है उही पथराव कर रही है उही, तो इस तो बड़ा होर की केस होएगा। भी उन्होंने मारते कुटते उत्थे ले आए, तो बोनट खोल के उन्होंने उत्थे इंजन ते रख के उन्होंने अग ला दी गई उन्होंने, तो उन्होंने फिर गड्डी जला दी गई। तो उन्होंने समान सानू मिलिया जी, एक बेल्ट का बकल, एक उन्होंने कड़ा, एक टोटा माड़ा जिहा पगड़ी का, जो पगड़ी उस दिन वो बन के गई सी। वह उत्थे पता लग गया CID के थ्रू पुलिस वालों भी सुभाष ने इत्थे सुभाष चंद्र बोस ने आना, तो उत्थे उन्होंने वह भाषण करवा के तो लाइटां बंद करवा के सुभाष चंद्र बोस ने गुरुद्वारे के विच दी कढ के पिछले पासे एक छोटी गली पैंदी है, सड़क है छोटी जी सीसगंज साहब के पिछले पासे, मैनू दसदे हुंदे सी, मैं देखिया भी है हुण मैनू पता नहीं की है। उत्थे पिछे उहदे च छोटी जी खिड़की जिथों बंदा झुक के परले पासे निकल सकदा सी, उत्थों उन्हां नू कढ के फादर साहब मेरे उन्हां नू लै के गए मेटकाफ हाउस के कोल जमुना ते। 12 वकीलों विचों 9 वकील RSS के सीगे और 3 वकील कांग्रेस पार्टी जो मेरे ऑपोजिट सीगे, जिहड़े साढ़े दो सीगे बुटालिया साहब तो फुलका साहब वो पिछे खड़े सी, पर उन्होंने बोलण की इजाजत नहीं सी। कल नू कोई भी सैलिब्रिटी कोई भी पैसे वाला होर इंडस्ट्रियल कोई कांड कर देगा तो वो तो बाद डोनेशन दे के बच जाएगा, तो सिखां दा कांड हुंदा रहेगा। इदां ये तो ये गल होगी भी तुसी पैसे दे के कुछ करी चलो, तो कौम दी फिर अणख वो कित्थे। मुहम्मदन बहुत रहिंदे ने, तो मैनू उत्थे पता लग्या भी उन्होंने मॉब नू रोकिया। वो जे मॉब आउंदा सी ते अपने जिहड़े मस्जिद के उपर जिहड़े लाउड स्पीकर सी उहदे ते, मैनू अज भी याद है चंगी तरह, दसदे सी कि वो फिर बोलदे सी कि मॉब आ रहा होशियार हो जा। मैं DTC की बस दे विच आ रहा सी, ते मैनू 6-7 तरीक के आस पास भी उहदे ते अटैक होया बस दे विच। उस तो बावजूद भी जी सिखां नू आस जिहड़ी है वो अकाल तख्त साहब तो ही है, और मेरी उम्मीद है मैनू अंदरों मैनू कि जिहड़ा है उत्थों कुछ उम्मीद है, अज भी मैनू है उम्मीद 100% भी उत्थों कुछ मिलेगा। जे सिख अकाल तख्त साहब तो टुट गया तो ये समझ लो फिर तबाही है जी। वाहिगुरु जी का खालसा वाहिगुरु जी की फतेह। TV 84 के खास प्रोग्राम लैके अज असी फिर तुहाडे नाल हाजिर होया है। 1984 का कतलेआम, वह कतलेआम जिहड़ा इस देश हिंदुस्तान के मत्थे उत्ते सब तो वड्डे कलंक के तौर उत्ते पूरी दुनिया के अंदर दिखता है, तो नाले नाल साढ़े अखौती लीडर जिन्हें ने पिछले 38 साल तो सानू इंसाफ लैके नहीं दिता। यह लफ्ज़ साढ़े नहीं ने, कतलेआम पीड़ितों के मूहों निकले लफ्ज़ है कि साढ़े सारे लीडर वारों वारी सानू वेचिया है, साढ़े इंसाफ नू साडी लाशों नू वेच के अपनी राजनीति की है, कोठियां बना लिया, सरकार बना लिया, कमेटियां बना लिया, मगर सानू अज तक इंसाफ नहीं मिलिया। इसी 84 के दर्द के अंदर एक टीस दोबारा उठी जो तो दिल्ली सिख गुरद्वारा प्रबंधक कमेटी के प्रधान सरदार मनजिंदर सिंह सिरसा ने अपनी प्रेस कॉन्फ्रेंस के अंदर तारीफ की अमिताभ बच्चन की कि उन्होंने सानू 2 करोड़ दिते ने, तो असं उन्होंने बड़े शुक्र गुजार है। यह विवाद आने तो बाद अमिताभ बच्चन का नाम एक बार दोबारा सुर्खियों के आ गया, क्योंकि अमिताभ बच्चन के लिए हमेशा यह लफ्ज़ पूरी दुनिया के अंदर मशहूर है कि जिस वेले 31 अक्तूबर जिस वेले
इंदिरा गांधी का कतल होया तो सब तो पहले सिखा दे कतल करने का होका अमिताभ बच्चन ने नैशनल टीवी चैनल दूरदर्शन के उत्ते दिता सी। मगर रौला पिया कि यदि कोई गवाह नहीं ने, दिल्ली कमेटी ने भी चैलेंज किया कि अगर किसी दे कोल कोई गवाह हैगा तो साढ़े को लैके आओ तो असी उदा केस लड़ांगे। यह विवाद श्री अकाल तख्त साहब भी पहुँचा, हालांकि 2012 के अंदर अमिताभ बच्चन के खिलाफ बकायदा एक कंप्लेट श्री अकाल तख्त साहब दी गई थी। दूजे पास कोर्ट के अंदर सरदार अजमेर सिंह रंधावा ने भी बकायदा पटीशन फाइल की अमिताभ बच्चन की, असं अपने पिछले प्रोग्राम सारी डिटेल दे चुके हैं और जेडे प्रोग्रामों देखना चाहन तो साढ़े टीवी 84 के प्लेटफॉर्म के उत्ते यूट्यूब और फेसबुक अकाउंट के उत्ते देख सकते हैं। इसी दौरान सानू पता लगा दिल्ली के मॉडल टाउन इलाके के अंदर रजिंदर पाल सिंह एक बुजुर्ग शख्सियत ने श्री अकाल तख्त साहब को चिट्ठी लिखी है और उन्हों का यह कहना है कि अमिताभ बच्चन ने जिस वेले कतलेआम का नारा दिता तो एक सिख उत्थे मौजूद सी तो वह खुद उस शख्स के नाल मुलाकात कर चुके ने। रंगानाथन मिश्र आयोग के विचकार जिस वेले वह एफीडेविट देन गए थी अपने पिंडे दे हंडाई हुई उस 84 के जख्मों की गलबात करन दे लई वो एफीडेविट देन दे लई तो उत्थे एक होर सिख मौजूद सी जिदा कहना सी कि अमिताभ बच्चन ने उहदे उत्ते हाथ भी चुकया ते उहदे उत्ते हमला भी किया। की सारा मसला है, आओ असां सब तो पहले रजिंदर पाल सिंह नाल गलबात करते हैं तो उन्हां तों उन्हां दी जबानी सारा जिहड़ा वेरवा हैगा वो तुहाडे तक पहुँचाते हैं। वाहिगुरू जी का खालसा वाहिगुरू जी की फतह। संगत जी, असीं सरदार रजिंदर पाल सिंह जी दे घर इस वेले नाल जुड़ चुके हैं। गल की शुरुआत फतेह की शान तो करना रजिंदर पाल सिंह जी, वाहेगुरू जी का खालसा वाहेगुरू जी की फतेह। रजिंदर पाल सिंह जी, जिस तरीके 1984 तुसी अपने पिंड से भी हंडाई है तो नाले नाल हुण तुसी श्री अकाल तख्त साहब से चिट्ठी लिखी है कि चिट्ठी लिखी है उसका वेरवा तुसी साडे व्यूअर्स नूं दिओ। देखो जी, मैं चिट्ठी लिखी है जदों 84 तो बाद जदों साडे मोहतबर जिहड़े सीगे लीडर उन्होंने अनाउंस किया सीगा बई जिहड़े जिहड़े 84 दे दंगा पीड़ित ने वो एक तौड़ा साहब उदों एम पी सीगे उन्हां दा फ्लैट सीगा साउथ ब्लॉक च किते बई उत्थे आ के वो अपनियां शिकायतां जो है वो लैके आण दर्ज कराउण उत्थे ते वो फिर सारा रंगनाथ मिश्र कमीशन दे जिहड़ा है उत्थे जाणा सी वो सारा इकट्ठा होके हलफनामे ते उदों मेरे पिछले पासे जदों मैं ई 4/17 च रहिंदा सी पिछले पासे साडा मकान सीगा साढ़े बैकसाइड के उपर 6th बटालीयन सीगी ते साढ़े ते रात नूं अटैक होया सीगा उन्होंने पथराव किया 60-70 बंदियां ने ते मैं वो अपनी शिकायत लेके उस जगह ते तौड़ा साहब दे फ्लैट ते गया सीगा। उत्थे उन्हां दा तौड़ा साहब दा स्टाफ सीगा सारा ते उत्थे गया ते मैनूं उत्थे जिस तरह मैं गया सी इस तरह ही एक होर सज्जन आए हुए सीगे जो मेरे तो थोड़े जे वड्डे सी उम्र च ते ओ मेरे को उन्हें मेरी जा गलबात हुई गुफ्तगु ही आपस च ते ओ मैनूं पुछण लगे कहिंदे तुसीं किस तरह आए ते मैं कहा जी बई इस तरह करके मेरे ते पिछे पुलिस वालियां ने अटैक किया बई पुलिस दा काम ते बचाउणा सी असीं ते इह सोचदे सीगे बई सानू इह साडे रखवाले ने पर उन्हां ने 6th बटालीयन तों साडे ते पथराव होया बई इस करके मैं ते वो शिकायत लेके आया ते ओ कहन लगे उत्थे कुछ बंदे घूम रहे सीगे कुछ जिहड़े शिकायत करन वाले सी ओ सी कुछ विच होर भी हो सकदा कुछ होण उस वक्त दा समां ऐसा सीगा बहुत भयंकर समां सीगा ते एक दो बंदे आके कहन लगे जी कि थोड़ा तां एक क्लेम ही नहीं बनदा थोड़ा फाइनैंशियल लॉस नहीं होया कोई ते तुहानू लॉस किन्ने कहे सन उत्थे कोई बंदे सीगे जिहड़े घूम रहे सी जिस तरह आम बहुत सारे बंदे गए सी कोई शिकायत लिखाउण गया होया सी अपनी ते आम उन्हां च कोई बंदे सीगे जो प्लेन आम लोगों की तरह ही नॉन सिख है सरकारी कह सकने कि उस डिपार्टमेंट के बंदे सिविल वर्दी बंदे हाँ सिविल वर्दी सीगे ते वो कहंदे जी थोड़ा तो क्योंकि फाइनैंशियल लॉस नहीं होया थोड़ा क्लेम नहीं बनता। मैं कहा जी सब तो बड़ी गल है जिसने पीस मेनटेन करना है जिहड़ी एजेंसी जिसने लॉ एंड ऑर्डर नू देखना है वही पथराव कर रही है वही ते इस तो बड़ा होर की केस होएगा तुसी कहंदे केस नहीं बनता मेरा दावा नहीं बनता हैगा फाइनैंशियल लॉस का की मतलब है फाइनैंस का तो नुकसान फिर पूरा हो जाएगा जिन्हां दे जी गए ने जिन्हां दे घरां दे गए ने वो कित्थे पूरे होंदे है ते मैं जदों ये गल कीती ते उत्थे अंदरों एक कमरे चों कोई स्टाफ दे कोई बंदे निकल के आए नहीं नहीं थोड़ा केस बहुत सॉलिड है
ਤੁਸੀਂ ਰੁਕੋ, ਤੁਹਾਡਾ ਹਲਫਨਾਮਾ ਤੁਹਾਡਾ ਜ਼ਰੂਰੀ ਹੈ। ਇਸੇ ਤਰ੍ਹਾਂ ਉਸ ਸਰਦਾਰ ਜੀ ਜਿਹੜੇ ਮੈਨੂੰ ਉੱਥੇ ਮਿਲੇ, ਜਿਹਨਾਂ ਗੱਲਬਾਤ ਹੋਈ, ਅਤੇ ਉਹ ਉਹਨਾਂ ਨੂੰ ਵੀ ਪੁੱਛਿਆ ਗਿਆ, ਅਤੇ ਉਹਨਾਂ ਨੇ ਉਹ ਦੱਸਿਆ ਕਿ ਜਿਸ ਦਿਨ ਇੰਦਰਾ ਨੂੰ ਮਾਰਿਆ ਗਿਆ, ਗੋਲੀ ਮਾਰੀ ਹੈ, ਅਤੇ ਉਹ ਓਏਮਸ ਲੈ ਕੇ ਗਏ ਸੀ ਉਹਨਾਂ ਨੂੰ, ਅਤੇ ਉਹ ਐਜ਼ ਏ ਸਿੰਪੈਥਰ ਸਿੰਪਥਾਈਜ਼ ਉਹ ਕਰਨ ਵਾਸਤੇ, ਸ਼ੋਅ ਕਰਨ ਵਾਸਤੇ ਕਿ ਸਾਡੀ ਪੀ ਐੱਮ ਕੰਟਰੀ ਦੀ ਸੀਗੀ। ਉਹ ਕਹਿੰਦੇ ਮੈਂ ਵੀ ਉੱਥੇ ਗਿਆ, ਅਤੇ ਅੰਦਰ ਜਿਹੜੀ ਬਿਲਡਿੰਗ ਦਾ ਦਰਵਾਜ਼ਾ, ਕਹਿੰਦੇ ਉਹਦੇ ਬਾਹਰ ਬਹੁਤ ਸਾਰੇ ਲੋਕ ਖੜ੍ਹੇ ਸੀਗੇ, ਬਹੁਤ ਸਾਰੇ ਸੀਗੇ, ਪਰ ਸਿੱਖ ਨਹੀਂ ਸੀ ਕੋਈ, ਸਿੱਖ ਇਕੱਲਾ ਹੀ ਸੀ ਮੈਂ। ਔਰ ਮੈਂ ਕਹਿੰਦੇ ਉਹ ਬਾਹਰ ਖੜ੍ਹਾ ਸੀਗਾ ਉਹਦੇ ਦਰਵਾਜ਼ੇ ਦੇ ਬਾਹਰ, ਅਤੇ ਕਹਿੰਦੇ ਬਾਹਰ ਦੁਪਹਿਰ ਅੰਦਰੋਂ ਅਮਿਤਾਭ ਬੱਚਨ ਨਿਕਲ ਕੇ ਆਇਆ, ਔਰ ਉਸਨੇ ਮੈਨੂੰ ਦੇਖਿਆ, ਉਹਨੇ ਕਿਹਾ ਸਿੱਖ ਤੁਮਹਾਰਾ ਯਹਾਂ ਕਿਆ ਕੰਮ, ਤੁਮ ਗੱਦਾਰ ਹੋ, ਔਰ ਉਹਨੇ ਮੇਰੇ ਥੱਪੜ ਮਾਰਿਆ, ਐਂ ਥੱਪੜ ਮਾਰ ਕੇ ਕਹਿੰਦਾ ਮਾਰੋ ਇਨਕੋ, ਔਰ ਕਹਿ ਕੇ ਉਹ ਅੰਦਰ ਚਲਾ ਗਿਆ। ਔਰ ਕਹਿੰਦੇ ਫਿਰ ਉਹ ਜਿਹੜੀ ਪਬਲਿਕ ਸੀ ਉਹ ਮੇਰੇ 'ਤੇ ਟੁੱਟ ਪਈ, ਉਹ ਕਹਿੰਦੇ ਮੈਨੂੰ ਨਹੀਂ ਪਤਾ ਫਿਰ ਮੇਰੇ ਸਿਰ 'ਚ ਕਿਸੇ ਨੇ ਕੀ ਮਾਰਿਆ। ਕਹਿੰਦੇ ਦੂਜੇ ਦਿਨ ਮੈਨੂੰ ਹੋਸ਼ ਆਇਆ, ਮੈਂ ਉੱਥੇ ਜਿਹੜਾ ਗਲਿਆਰਾ ਹੁੰਦਾ ਮੈਨੂੰ ਉੱਥੇ ਪਾਇਆ ਹੋਇਆ ਸੀ ਉਹਨਾਂ ਨੇ, ਅਤੇ ਕਹਿੰਦੇ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਮੇਰੇ ਟਾਂਕੇ ਟੂੰਕੇ ਵੀ ਲੱਗੇ, ਮੇਰੇ ਸਿਰ 'ਚ ਕੀ ਮਾਰਿਆ ਮੈਨੂੰ ਪਤਾ ਨਹੀਂ। ਕਹਿੰਦੇ ਮੈਂ ਤਾਂ ਇਹ ਆਪਣੀ ਜਿਹੜੀ ਹੈ ਉਹ ਦਰਜ ਕਰਾਉਣ ਆਇਆ ਸ਼ਿਕਾਇਤ। ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਉਹ ਸਰਦਾਰ ਸਾਹਿਬ ਤੁਹਾਡੇ ਨਾਲ ਉਸ ਲਾਈਨ 'ਚ ਲੱਗੇ ਸਨ, ਰੰਗਨਾਥਨ ਮਿਸ਼ਰ ਦੀ ਜਿੱਥੇ ਐਫੀਡੇਵਿਟ ਦੇਣ ਦੀ ਜਗ੍ਹਾ ਹੈਗੀ ਹੈ, ਉਹਨਾਂ ਨੇ ਆਪਣੇ ਹੱਡ ਬੀਤੀ ਤੁਹਾਨੂੰ ਦੱਸੀ, ਔਰ ਇਹ ਚੀਜ਼ ਉਹਨਾਂ ਨੇ ਐਫੀਡੇਵਿਟ ਦੇ ਤੌਰ ਦੇ ਉੱਤੇ ਔਨ ਰਿਕਾਰਡ ਦੱਸੀ। ਉਹ ਉਹੀ ਜਿਸ ਤਰ੍ਹਾਂ ਮੈਨੂੰ ਫਿਰ ਉਹ ਲੈ ਕੇ ਚਲੇ ਗਏ ਅੰਦਰ ਕਿ ਜੀ ਆਓ ਤੁਸੀਂ ਹੁਣ, ਤੁਸੀਂ ਤੁਹਾਡਾ ਉਹ ਲੈਣਾ ਅਸੀਂ ਸਾਰਾ ਬਿਆਨ, ਅਤੇ ਉਹ ਉਹਨਾਂ ਨੂੰ ਵੀ ਲੈ ਗਏ ਅੰਦਰ। ਉਹ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ, ਜੋ ਹਕੀਕਤ ਜੋ ਹੈ, ਜੋ ਜਿਸ ਤਰ੍ਹਾਂ ਹੋਈ ਗੱਲ ਮੈਂ ਤੁਹਾਨੂੰ ਉਹ ਬਿਆਨ ਕਰ ਰਿਹਾ ਵੀ ਉਹ ਸਰਦਾਰ ਸਾਹਿਬ ਨੇ ਦੱਸਿਆ ਮੈਨੂੰ ਵੀ ਮੇਰੇ ਸੱਟ ਵੱਜੀ, ਮੇਰੇ ਟਾਂਕੇ ਲੱਗੇ, ਇਸ ਤਰ੍ਹਾਂ ਮਾਰਿਆ ਗਿਆ, ਮੈਨੂੰ ਇਹ ਕਿਹਾ ਗਿਆ। ਔਰ ਮਤਲਬ ਉਹ ਕਹਿੰਦੇ ਜੀ ਬਈ ਪਹਿਲਾਂ ਥੱਪੜ ਹੀ ਮੇਰੇ ਵੱਜਿਆ, ਉਹਨੇ ਕਿਹਾ ਵੀ ਪਹਿਲਾਂ ਥੱਪੜ ਹੀ ਮੇਰੇ ਮਾਰਿਆ, ਉਸ ਤੋਂ ਬਾਅਦ ਹੀ ਕਹਿੰਦਾ ਸ਼ੁਰੂ ਹੋਇਆ ਮਾਰ ਕਟਾਈ। ਤੁਸੀਂ ਜਿਹੜਾ ਐਫੀਡੇਵਿਟ ਦਿੱਤਾ ਰੰਗਨਾਥਨ ਮਿਸ਼ਰੇ 'ਚ, ਉਹਦੇ ਉੱਤੇ ਅੱਜ ਤੱਕ 37-38 ਸਾਲ ਹੋ ਗਏ ਨੇ 84 ਨੂੰ, ਉਹਦੇ ਉੱਤੇ ਕੋਈ ਐਕਸ਼ਨ, ਕਦੀ ਤੁਹਾਨੂੰ ਦੁਬਾਰਾ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸਰਕਾਰ ਦੇ ਵੱਲੋਂ ਜਾਂ ਰੰਗਨਾਥਨ ਮਿਸ਼ਰ ਦੀ ਕਿਸੇ ਆਯੋਗ ਦੇ ਵੱਲੋਂ ਤੁਹਾਡੇ ਨਾਲ ਕੋਈ ਅੱਜ ਤੱਕ 38 ਸਾਲਾਂ 'ਚ ਕੋਈ ਕੰਟੈਕਟ ਕੀਤਾ ਗਿਆ? ਨਹੀਂ ਜੀ, ਮੈਨੂੰ ਉਸ ਤੋਂ ਬਾਅਦ ਇੱਕ ਵਾਰੀ ਨਾਨਾਵਤੀ ਕਮਿਸ਼ਨ ਤੋਂ ਇੱਕ ਫੋਨ ਆਇਆ ਸੀਗਾ, ਕਿਉਂਕਿ ਲੈਂਡਲਾਈਨ ਫੋਨ ਹੁੰਦੇ ਸੀਗੇ, ਮੈਂ ਉਹਦੇ 'ਚ ਨੰਬਰ ਦਿੱਤਾ ਹੋਇਆ ਸੀ ਆਪਣਾ, ਮੈਂਸ਼ਨ ਕੀਤਾ ਹੋਇਆ ਸੀਗਾ, ਦੱਸਿਆ ਹੋਇਆ ਸੀਗਾ। ਅਤੇ ਜਦੋਂ ਅਸੀਂ ਰੰਗਨਾਥ ਮਿਸ਼ਰ ਕਮਿਸ਼ਨ ਗਏ, ਅਤੇ ਬੁਟਾਲੀਆ ਸਾਹਿਬ ਅਤੇ ਫੁਲਕਾ ਸਾਹਿਬ ਉੱਥੇ ਸਾਡੀ ਪੈਰਵੀ ਕਰ ਰਹੇ ਸੀ। ਮੈਂ ਇੱਥੇ ਇੱਕ ਚੀਜ਼ ਹੋਰ ਮੈਂਸ਼ਨ ਕਰਨੀ ਚਾਹੁੰਦਾ, ਬੜੀ ਜ਼ਰੂਰੀ ਹੈ, ਜੋ ਬਹੁਤ ਜ਼ਰੂਰੀ ਹੈ ਮੇਰੇ ਹਿਸਾਬ ਨਾਲ, ਕਿ ਜਦੋਂ ਰੰਗਨਾਥ ਮਿਸ਼ਰ ਕਮਿਸ਼ਨ ਦੇ ਅਸੀਂ ਅੰਦਰ ਗਏ, ਸਾਡੀ ਉੱਥੇ ਸਟੇਟਮੈਂਟ ਹੋਈ ਉਹਨਾਂ ਦੇ, ਰੰਗਨਾਥ ਮਿਸ਼ਰ ਜੀ ਦੇ, ਅਤੇ ਅੰਦਰ 12 ਵਕੀਲ ਸੀਗੇ ਜੋ ਮੈਨੂੰ ਦੱਸਿਆ ਗਿਆ। 12 ਵਕੀਲਾਂ ਵਿੱਚੋਂ 9 ਵਕੀਲ RSS ਦੇ ਸੀਗੇ, ਔਰ 3 ਵਕੀਲ ਕਾਂਗਰਸ ਪਾਰਟੀ ਤੋਂ ਸੀ ਜੋ ਮੇਰੇ ਓਪੋਜ਼ਿਟ ਸੀਗੇ ਤੁਹਾਡੇ ਨਾਲ ਸਵਾਲ ਜਵਾਬ ਕਰਨ ਦੇ, ਸਵਾਲ ਜਵਾਬ ਲਈ ਕਰਨ ਲਈ। 9 RSS ਦੇ ਸੀਗੇ, 3 ਜਿਹੜੇ ਨੇ ਉਹ ਕਾਂਗਰਸ ਦੇ ਸੀਗੇ, ਜੋ ਮੈਨੂੰ ਆਰਗੂਮੈਂਟ ਮੇਰੇ ਨਾਲ ਕਰਨ ਲਈ, ਮੈਨੂੰ ਪੁੱਛਣ ਲਈ ਗੱਲਾਂ। ਜਿਹੜੇ 2.5 ਸੀਗੇ ਬੁਟਾਲੀਆ ਸਾਹਿਬ ਅਤੇ ਫੁਲਕਾ ਸਾਹਿਬ, ਉਹ ਪਿੱਛੇ ਖੜ੍ਹੇ ਸੀ ਪਰ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਸੀ। ਮੈਂ ਮਾਫੀ ਚਾਹੁੰਦਾ, ਬੁਟਾਲੀਆ ਸਾਹਿਬ ਜਿਹਨਾਂ ਦੇ ਸਰ ਮਨਜੀਤ ਸਿੰਘ ਬੁਟਾਲੀਆ ਨੇ, ਮੈਨੂੰ ਉਹਨਾਂ ਦਾ ਪੂਰਾ ਨਾਮ, ਸਰਦਾਰ ਸਾਹਿਬ ਨੇ ਬਜ਼ੁਰਗ ਹੈਗੇ ਨੇ, ਲੰਬੇ ਜੇ ਸਰਦਾਰ, ਬਿਲਕੁਲ ਬਿਲਕੁਲ ਠੀਕ ਹੈ ਜੀ। ਉਹਨਾਂ ਨੇ, ਮੈਂ ਇਸ ਕਰਕੇ ਦੱਸ ਦਿਆਂ ਸੰਗਤ ਜੀ ਕਿ ਅੱਜ ਤੋਂ ਕੁਛ ਸਮੇਂ ਪਹਿਲੇ ਮਹਾਰਾਜਾ ਰਣਜੀਤ ਸਿੰਘ ਦਾ ਸੀਰੀਅਲ ਜਿਹੜਾ RSS ਦੇ ਵੱਲੋਂ ਬਣਾਇਆ ਗਿਆ ਜਾਂ ਉਹਦੇ ਅੰਦਰ ਦਿਖਾਇਆ ਗਿਆ ਕਿ ਕਿਸ ਤਰੀਕੇ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਹਿੰਦੂ ਧਰਮ ਦਾ ਪ੍ਰਭਾਵ ਸੀ, ਉਸ ਸੀਰੀਅਲ ਦੇ ਅਗੇਂਸਟ ਵੀ ਇਸੀ ਬੁਟਾਲੀਆ ਸਾਹਿਬ ਦਾ ਮੈਂ ਇੰਟਰਵਿਊ ਅੱਜ ਤੋਂ ਕੁਛ ਸਾਲ ਪਹਿਲੇ ਕੀਤਾ, ਮੈਂ ਤਦ ਮੈਂ ਨਾਮ ਤਦੀ ਆਪ ਜੀ ਤੋਂ ਕ੍ਰੋਸ ਤੇ ਕੀਤਾ ਜੀ ਜੀ ਜੀ। ਅਤੇ ਉਹਨਾਂ ਨੂੰ ਮੇਰੇ ਹੱਕ 'ਚ ਉਹਨਾਂ ਨੂੰ ਬੋਲਣ ਦੀ ਕੋਈ ਇਜਾਜ਼ਤ ਨਹੀਂ ਸੀ। ਇਹ ਰੰਗਨਾਥ ਕਮਿਸ਼ਨ ਦੀ ਵੀ ਇਹ ਹਕੀਕਤ ਹੈ। ਅਤੇ ਉਸ ਤੋਂ ਬਾਅਦ ਜੀ ਮੈਨੂੰ ਫੋਨ ਆਇਆ ਸੀ, HPS ਵਿਰਕ ਸੀਗੇ ਕੋਈ ਔਫਿਸਰ ਸੀਗੇ ਦਿੱਲੀ ਪੁਲਿਸ ਦੇ, ਉਹ ਕਹਿੰਦੇ ਜੀ ਮੈਂ ਨਾਨਾਵਤੀ ਕਮਿਸ਼ਨ ਤੋਂ ਬੋਲ ਰਿਹਾ ਹਾਂ, ਔਰ ਮੇਰੇ ਨਾਲ ਮੇਰੇ ਜਿਹੜੇ ਨੇ ਉਹ ਸਦੀਕੀ ਸਾਹਿਬ ਕੋਈ ਦਿੱਲੀ ਦੇ ਹੋਮ ਸੈਕਟਰੀ ਸੀਗੇ,
ਬਈ ਅਸੀਂ ਤੁਹਾਡਾ ਉਹ ਹਲਫਨਾਮਾ ਪੜ੍ਹ ਰਹੇ ਸੀ, ਤੁਸੀਂ ਰੰਗਨਾਥ ਮਿਸ਼ਨ ਕਮਿਸ਼ਨ ਤੇ ਦਿੱਤਾ। ਮੈਂ ਕਿਹਾ ਹਾਂਜੀ, ਪਰ ਮੈਂ ਨਾਨਾਵਤੀ ਤਾਂ ਮੈਂ ਕੁਛ ਗਿਆ ਹੀ ਨਹੀਂ, ਨਾ ਮੈਨੂੰ ਪਤਾ ਨਾ ਮੈਨੂੰ ਕੋਈ ਚਿੱਠੀ। ਕਹਿੰਦੇ ਨਹੀਂ ਜੀ, ਉਹ ਸਾਡੇ ਕੋਲ ਉੱਥੋਂ ਆਏ ਨੇ ਅਤੇ ਅਸੀਂ ਉਹ ਦੇਖ ਰਹੇ ਹਾਂ ਤੁਹਾਡੇ, ਬਈ ਇਸ ਤਰ੍ਹਾਂ ਕਰਕੇ ਤੁਸੀਂ ਲਿਖਿਆ ਵੀ ਮੇਰੇ 'ਤੇ ਇਸ ਤਰ੍ਹਾਂ ਪੁਲਿਸ ਵਾਲਿਆਂ ਨੇ ਅਟੈਕ ਕੀਤਾ। ਉਹਨਾਂ ਨੇ ਮੇਰੇ ਤੋਂ ਜੋ ਗੱਲ ਮੈਂ ਲਿਖੀ ਸੀਗੀ ਉਹ ਕਨਫਰਮ ਕੀਤੀ, ਬਸ ਕਹਿੰਦੇ ਕ੍ਰੋਸ ਚੈੱਕ ਕੀਤਾ, ਕ੍ਰੋਸ ਚੈੱਕ ਕੀਤਾ, ਐਫੀਡੈਵਿਟ ਤੁਸੀਂ ਦਿੱਤਾ। ਹਾਂਜੀ ਹਾਂਜੀ, ਬਸ ਇੰਨੀ ਕੁ ਗੱਲ। ਉਸ ਤੋਂ ਬਾਅਦ ਮਤਲਬ ਮੇਰੇ ਕੋਲ ਨਾ ਕੋਈ ਸਾਡੇ ਕੋਈ ਆਇਆ, ਨਾ ਗਿਆ, ਨਾ ਪੁੱਛਿਆ, ਨਾ ਕੁਛ, ਕੋਈ ਗੱਲ ਨਹੀਂ, ਕੁਛ ਨਹੀਂ। ਰਜਿੰਦਰਪਾਲ ਸਿੰਘ ਜੀ, ਇੱਕ ਸਵਾਲ ਮੈਂ ਤੁਹਾਡੇ ਤੋਂ ਪੁੱਛਾਂਗਾ। ਤੁਸੀਂ 84 ਹੱਡ ਬੀਤੀ ਵੀ ਅਸੀਂ ਉਸ ਬਾਰੇ ਵੀ ਗੱਲ ਕਰਾਂਗੇ। 84 ਦੇ ਕਤਲੇਆਮ ਤੋਂ ਬਾਅਦ ਸਾਨੂੰ ਅੱਜ ਤੱਕ 37-38 ਸਾਲਾਂ 'ਚ ਇਨਸਾਫ ਨਹੀਂ ਮਿਲਿਆ। ਇਹਦਾ ਕਸੂਰਵਾ ਤੁਸੀਂ ਸਰਕਾਰਾਂ ਨੂੰ ਮੰਨਦੇ ਹੋ, ਸਾਡੇ ਕਾਤਲਾਂ ਨੂੰ ਮੰਨਦੇ ਹੋ, ਜਾਂ ਸਾਡੇ ਸੋ ਕਾਲ ਸਿੱਖ ਲੀਡਰਾਂ ਨੂੰ ਮੰਨਦੇ ਹੋ? ਤੁਹਾਡੀ ਨਜ਼ਰੀ 'ਚ ਸਾਨੂੰ ਅਗਰ ਅੱਜ ਤੱਕ ਇਨਸਾਫ ਨਹੀਂ ਮਿਲਿਆ, ਮੇਨ ਉਹਦੇ ਕਸੂਰਵਾਰ ਕੋਲ? ਦੇਖੋ ਜੀ, ਇਹ ਬੜਾ ਗਹਿਰਾ ਸਵਾਲ ਹੈ। ਕਾਤਲ ਤਾਂ ਪਣਪਦੇ ਨੇ ਜੇ ਸਰਕਾਰਾਂ ਦੀ ਢਿੱਲ ਹੋਵੇ ਅਤੇ ਸਾਡੇ ਆਗੂ ਜਿਹੜੇ ਹੈ ਉਹ ਢਿੱਲੇ ਹੋਣ। ਜੇ ਤੁਹਾਡੀ ਪਕੜ ਲੋਅ ਐਂਡ ਆਰਡਰ ਦੇ ਉੱਪਰ ਹੈ ਔਰ ਤੁਹਾਡੇ ਜਿਹੜੇ ਆਗੂ ਨੇ ਉਹਨਾਂ 'ਚ ਜ਼ੋਰ ਹੈ, ਤਾਂ ਕਦੇ ਇਸ ਤਰ੍ਹਾਂ ਦੇ ਕਾਂਡ ਨਹੀਂ ਹੋ ਸਕਦੇ। ਇਹ ਕਮੀਆਂ ਦੋਹੇ ਪਾਸੇ ਨੇ, ਇਹ ਦੋਹੇ ਪਾਸੇ ਕਮੀਆਂ ਨੇ। ਅਤੇ ਜਿਹੜੇ ਮੌਜੂਦਾ ਸਮੇਂ ਦੇ ਅੰਦਰ ਅੱਜ ਵੀ ਜਿਵੇਂ ਅਮਿਤਾਬ ਬੱਚਨ ਦਾ ਮੁੱਦਾ ਉੱਠਿਆ ਤੁਹਾਡੇ ਸਾਹਮਣੇ ਹੈਗਾ, ਬੇਸ਼ੱਕ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜੀ ਡੋਨੇਸ਼ਨ ਦਿੱਤੀ ਗਈ ਉਸ ਤੋਂ ਬਾਅਦ ਇਹ ਮਸਲਾ ਉੱਠਿਆ, ਅਤੇ ਤੁਹਾਡੇ ਦਿਮਾਗ 'ਚ ਕਿਤੋਂ ਖਿਆਲ ਆਏ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਚਿੱਠੀ ਭੇਜੋ? ਦੇਖੋ ਜੀ, ਕਿਉਂਕਿ ਮੈਨੂੰ ਇਹ ਸੀਗਾ ਵੀ ਸ਼ਾਇਦ ਬਈ ਉਹ ਉੱਥੇ ਗਿਆ ਹੋਣਾ ਹਲਫਨਾਮਾ, ਉਹ ਕਿਉਂ ਨਹੀਂ ਗਿਆ। ਮੈਂ ਲਿਖਿਆ ਇਸ ਉਹਦੇ 'ਚ ਬਈ ਇਹ ਜਾਂਚ ਪੜਤਾਲ ਦਾ ਵਿਸ਼ੇ ਹੈ, ਬਈ ਜਿਹੜਾ ਰੰਗਨਾਥ ਮਿਸ਼ਰ ਦੇ ਵਿੱਚ ਕਮਿਸ਼ਨ ਵਿੱਚੋਂ ਦੇਣ ਆਏ ਸੀ, ਸਪੈਸ਼ਲੀ ਦੇਣ ਹੀ ਆਏ ਸੀਗੇ, ਉਹ ਕਿਉਂ ਨਹੀਂ ਬਾਹਰ ਆਇਆ ਹੈਗਾ? ਉਹ ਕੇਸ ਬਾਹਰ ਆਉਣਾ ਚਾਹੀਦਾ ਸੀ, ਅਤੇ ਉਹ ਕਿੱਥੇ ਗਿਆ? ਉਹ ਹਲਫਨਾਮਾ ਦਿੱਤਾ ਨਹੀਂ ਦਿੱਤਾ, ਉਹਦਾ ਲਿਆ ਨਹੀਂ ਲਿਆ, ਇੱਕ ਪੜਤਾਲ ਦਾ। ਮੈਂ ਸਿੰਘ ਸਾਹਿਬਾਨ ਨੂੰ ਇਹੀ ਲਿਖਿਆ ਵੀ ਇਹ ਪੜਤਾਲ ਦਾ ਇਸ਼ੂ ਹੈ, ਵੀ ਕਾਹਲੀ ਨਹੀਂ ਕਰਨੀ ਚਾਹੀਦੀ, ਬਈ ਮਾਫ਼ੀ। ਕੁਛ ਮੋਤਬਰ ਲੋਕ ਕਹਿੰਦੇ ਨੇ ਮਾਫ਼ੀ ਦੇ ਦਿਓ, ਇਸ ਤਰ੍ਹਾਂ ਮਾਫ਼ੀ ਨਹੀਂ, ਇਹਦੇ ਉੱਪਰ ਪੜਤਾਲ ਹੋਣੀ ਚਾਹੀਦੀ ਹੈ, ਬੜੀ ਜ਼ਰੂਰੀ ਹੈ। ਬਈ ਕੱਲ੍ਹ ਨੂੰ ਕੋਈ ਵੀ ਸੈਲੀਬ੍ਰਿਟੀ, ਕੋਈ ਵੀ ਪੈਸੇ ਵਾਲਾ ਹੋਰ ਇੰਡਸਟਰੀਅਲ ਕੋਈ ਕਾਂਡ ਕਰ ਦੇਗਾ ਅਤੇ ਉਸ ਤੋਂ ਬਾਅਦ ਡੋਨੇਸ਼ਨ ਦੇ ਕੇ ਬਚ ਜਾਏਗਾ ਅਤੇ ਸਿੱਖਾਂ ਦਾ ਘਾਣ ਹੁੰਦਾ ਰਹੇਗਾ ਇੱਦਾਂ। ਇਹ ਤਾਂ ਇਹ ਗੱਲ ਹੋ ਗਈ ਵੀ ਤੁਸੀਂ ਪੈਸੇ ਦੇ ਕੇ ਕੁਛ ਕਰੀ ਚੱਲੋ, ਅਤੇ ਕੌਮ ਦੀ ਫਿਰ ਅਣਖ ਉਹ ਕਿੱਥੇ ਹੈ? ਦਿੱਲੀ ਕਮੇਟੀ ਦੇ ਪੱਖ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਗਲਤ ਨੇ, ਸਹੀ ਨੇ, ਜਾਂ ਜਿਸ ਤਰੀਕੇ ਨਾਲ ਸਿਰਸਾ ਸਾਹਿਬ ਨੇ ਦਿੱਲੀ ਕਮੇਟੀ ਆਪਣਾ ਪੱਖ ਕਹਿ ਰਹੀ ਜੀ, ਅਤੇ ਡੋਨੇਸ਼ਨ ਆਈ ਹੈ ਜੀ, ਅਸੀਂ ਕਿਵੇਂ ਇਨਕਾਰ ਕਰ ਸਕਦੇ ਹਾਂ? ਇਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਦੇਖੋ ਜੀ, ਮੈਂ ਕਹਿੰਦਾ ਵੀ ਕੰਟਰੋਵਰਸੀ ਤੋਂ ਬਚਣਾ ਚਾਹੀਦਾ। ਜਦੋਂ ਪਤਾ ਹੈ ਵੀ ਉਹਨਾਂ ਦਾ ਕੁਛ ਨਾਮ ਇਸ ਤਰ੍ਹਾਂ ਉੱਛਲ ਰਿਹਾ, ਚੱਲ ਰਿਹਾ ਕੋਈ ਗੱਲ, ਫਿਰ ਕੀ ਲੋੜ ਹੈ ਲੈਣ ਦੀ? ਸਿੱਖਾਂ ਦੇ ਕੋਲ ਕੋਈ ਕਮੀ ਹੈ? ਮਹਾਰਾਜ ਦਾ ਦਿੱਤਾ ਸਭ ਕੁਛ ਹੈਗਾ। ਇਸ ਵਕਤ ਬੱਲੇ ਬੱਲੇ ਹੋ ਰਹੀ ਹੈ, ਗੂੰਜਾਂ ਪੈ ਰਹੀਆਂ ਸਿੱਖ ਵਿਰਸੇ ਦੀਆਂ, ਸਿੱਖ ਧਰਮ ਦੀਆਂ, ਪੂਰੇ ਸੰਸਾਰ ਵਿੱਚ, ਪੂਰੇ ਸੰਸਾਰ ਵਿੱਚ ਝੰਡੇ ਝੁੱਲ ਰਹੇ ਨੇ, ਔਰ ਮਹਾਰਾਜ ਦੇ ਬਚਨ ਨੇ ਹੋਏਗਾ ਇਹ, ਅੱਗੇ ਵੀ ਹੋਣਾ ਹੈ, ਅਤੇ ਇਸ ਕਰਕੇ ਕੀ ਲੋੜ ਹੈ? 10-12, 12.5 ਕਰੋੜ ਕੀ ਲੋੜ ਹੈ? ਕੰਟਰੋਵਰਸੀ ਤੋਂ ਬਚਣਾ ਚਾਹੀਦਾ ਸਾਡੇ ਜਿਹੜੇ, ਮੈਂ ਕਿਸੇ ਦੇ ਖਿਲਾਫ ਨਹੀਂ ਬੋਲ ਰਿਹਾ ਹੈਗਾ, ਪਰ ਇਸ ਤਰ੍ਹਾਂ ਦੇ ਜਦ ਕੋਈ ਹਾਲਾਤ ਹੋ ਜਾਂਦੇ ਨੇ ਅਤੇ ਜਿਹੜੇ ਸਾਡੇ ਕੋਈ ਆਗੂ ਨੇ ਉਹਨਾਂ ਨੂੰ ਬਚਣਾ ਚਾਹੀਦਾ, ਗੁਰੇਜ਼ ਕਰਨੀ ਚਾਹੀਦੀ ਹੈ ਵੀ ਇਹਨਾਂ ਚੀਜ਼ਾਂ ਤੋਂ ਬਚਣ। ਉਹ ਅਤੇ ਤੁਸੀਂ ਜਿਹੜੀ ਅਕਾਲ ਤਖਤ ਸਾਹਿਬ ਚਿੱਠੀ ਦਿੱਤੀ ਹੈ, ਬਾਏ ਹੈਂਡ ਜਾ ਕੇ ਦੇਖ ਕੇ ਆਇਓ, ਔਨਲਾਈਨ ਦਿੱਤੀ ਹੈ, ਕੀ ਪ੍ਰੋਸੈਸ ਕੀਤਾ? ਨਹੀਂ ਮੈਂ ਜੀ ਮੇਲ ਦੇ ਥਰੂ ਜੀ। ਮੈਂ ਚਾਹਾਂਗਾ ਤੁਸੀਂ ਥੋੜ੍ਹੀ ਡਿਟੇਲਸ ਲੈਟਰ ਦੀ ਦਿਓ ਤਾਂ ਕਿ ਵਿਊਅਰਸ ਨੂੰ ਪਤਾ ਲੱਗੇ ਕਿ ਤੁਸੀਂ ਕੀ ਲਿਖਿਆ ਹੈ ਜੀ। ਹਾਂਜੀ, ਇਹ ਮੇਰਾ ਲੈਟਰ ਹੈ ਜੀ, ਅਤੇ ਇਹਦੇ ਬਾਰੇ ਮੈਂ ਇਹੀ ਲਿਖਿਆ ਵੀ ਇਸ ਤਰ੍ਹਾਂ ਕਰਕੇ ਉੱਥੇ ਮੈਂ ਗਿਆ ਸੀਗਾ, ਜੋ ਮੈਂ ਤੁਹਾਨੂੰ ਦੱਸ ਚੁੱਕਿਆ ਸਾਰਾ, ਵੀ ਉੱਥੇ ਗਿਆ ਸੀ, ਉੱਥੇ ਮੈਂ ਆਪਣਾ ਬਿਆਨ ਦੇਣ ਗਿਆ ਸੀ ਆਪਣਾ ਹਲਫਨਾਮਾ ਵਾਸਤੇ, ਅਤੇ ਉੱਥੇ ਹੀ ਮੈਨੂੰ ਇਹ ਸਿੰਘ ਸਾਹਿਬ ਮਿਲੇ ਸੀ, ਜਿਹੜਾ ਹੈ ਇਹਨਾਂ ਨੇ ਆਪ ਬੀਤੀ ਦੱਸੀ, ਸਾਰਾ ਇਹਦੇ 'ਚ ਲਿਖਿਆ। ਮੈਂ ਇੱਕ ਬੇਨਤੀ ਕੀਤੀ ਹੈ ਸਿੰਘ ਸਾਹਿਬ ਨੂੰ, ਸਾਹਿਬਾਨ ਨੂੰ, ਵੀ ਇੰਨੀ ਕਾਹਲੀ ਨਾ ਕੀਤੀ ਜਾਏ, ਪੜਤਾਲ ਦਾ ਵਿਸ਼ੇ ਹੈ, ਇਹਦੇ 'ਤੇ ਪੜਤਾਲ ਹੋਣੀ ਚਾਹੀਦੀ ਹੈ, ਇੰਨੀ ਛੇਤੀ ਨਹੀਂ ਹੋਣੀ ਚਾਹੀਦੀ। ਸਿੱਖ ਕੌਮ ਬੜੇ ਦੇਰ ਤੋਂ ਔਰ ਬੜੇ ਜਿਹੜਾ ਹੈ ਸੰਕਟ ਦੇ ਉਹਦੇ ਤੋਂ ਨਿਕਲ ਰਿਹਾ ਇਸ ਵਕਤ, ਬੜਾ ਜ਼ਬਰਦਸਤ। ਸਾਨੂੰ ਮਾਫ਼ ਕਰਨਾ, ਮੈਂ ਕਹਾਂਗਾ ਵੀ ਸਾਨੂੰ ਕੋਈ
ऐसा लीडर कोई नज़र नहीं आता है जिहड़ा इस दे विचों सानू अज दे दिन कोई कढ़ के ले जाण वाला। सीधे लफ्ज है कि सतजरनैल सिंह भिंडरांवाले वर्गे बंदे अज दी डेट तुहानू लगदा ही जी शख्सियतां नहीं हैगियां जिन्होंने अपनी जिंदगी वार दी कौम दे लई? नहीं जी, तुसीं देखो पुराना सारा साडा चक के जिन्हें सीगे साडे पुराने जरनैल बाबा बंदा बहादुर जी गल कर लिए हरी सिंह। हाँ जी, जिन्हें योधे साडे और उन्होंने जिस तरह लीडर सीगे साडे उही लीडर सी साडे योधे उही लीडर सी साडे जित उन्हां तों असीं सेध लैंदे रहे हैं जी, उन्हां तों ही सेध लैंदे रहे हैं। अज दे दिन सानू नहीं नेहरा नज़र आउंदा है क्योंकि माफ़ करना मैं बड़ी स्पष्ट जी गल कहांगा बई मैनू ये लगता सब अपने अपने परसनल जिहड़े आ उह देख रहे ने हित देख रहे ने मैनू कित्थों की सिख कौम दे बारे जिहड़े साडे अज दे आगू ने मैनू कोई नज़र नहीं आउंदा हैगा उस बारे मायूसी दिखती है। पर मैं ऐसा भी नहीं है डिसाइडेड है मैं बई इस तरह होएगा नहीं, मैनू ये भी पता है कि महाराज जानते ने कोई ना कोई अंदरों ही उठ के खड़ा हो जाएगा, आएगा जरूर, ये भी मैनू पक्का है, 100% है, 100% है। मेरे पिता जी क्या करते सी, मलेच खालसा पैदा होएगा पूजा का धन खाएगा पर फिर वो तत्ते कड़ाहें च फिर तलिया भी जाएगा। वो समा चल ही रहा। हाँ जी, हाँ जी, तो इस करके मैनू ऐसा भी नहीं है कि मैं बिल्कुल ही आस छोड़ती टुट गया, कुछ पता नहीं है, अंदरों ही कोई उठ के खड़ा हो जाएगा योधा, लग जाएंगे फिर वही उदे मगर उसी तरह फिर चलेगा काम। गुरु साहब ने जिदे को सेवा लेनी है संगत जी कितने ना कि गुरु साहब ने आपे कृपा करनी है वो सेवा मिल जाएगी। तो राजेंद्र पाल सिंह जी आप जी ने बाय मेल भेजी हैगी एप्लीकेशन इन कि समा कि दिन हो गए? ये मैं 22-27 तरीक न भेजी सी जी। हजे तक एस जी पी सी वालों कोई रिप्लाई तुम्हें मेल के थ्रू आई है या कोई फोन आया? नहीं कुछ नहीं हजे तक मैं कुछ नहीं आया। संगत जी नोट करने वाली गल है असी इंसाफ की गल करने असी खालसा राज की गल करने माफ़ करना इंडिया के बाहर बैठे लोग खालिस्तान की गल करते हैं अपने हकों की गल करते हैं साड़ी एस जी पी सी साड़ी कमेटियां का यह हाल हैगा जिन्होंने ईमेल सब तो लेटैसट सिस्टम किया जाता है किसी नाल भी कॉन्टैक्ट कर 27 तरीक तो अज 3 दिन हो गए हैं ईमेल का रिप्लाई हाले तक नहीं आया 37-38 साल हो गए हैं साढ़े कतलेआम 84 इन्ने आयोग बन चुके हैगे ने इनिया कमेटियां बन चुकिया ने मगर सानू इंसाफ नहीं मिलिया असी वैरियां की गल कर रहे हैं साढ़े आगू की कर रहे हैं साढ़िया कमेटियां की कर रही ने और श्री अकाल तख्त साहब जेडे जथेदार ने ज्ञानी हरप्रीत सिंह उन्होंने इस मसले के उत्ते की कहना उन्होंने जवाब देना चाहिए असी कोशिश करांगे इस मसले के उत्ते उन्हों का की पक्ष है कि हले तक ईमेल भी इन्होंने रिप्लाई च नहीं दिता गया इन्ने वड्डे मसले के उत्ते जिदे च सबूत दिते जा रहे हैं गवाह सामने आ रहे हैं कि अमिताभ बच्चन उस कतलेआम के विचकार शामिल सी जिन्हें हाथ भी चुकया सिख के उत्ते जिवें सर राजेंद्रपाल सिंह ने दसिया कि रंगानाथ मिश्र आयोग की लाइन के अंदर वह भी एफीडेविट देने के लिए हाजिर सी वो इनकुआरी कौन करेगा यह बड़ा वड्डा सवाल है जिहड़ा सर राजेंद्रपाल सिंह जी ने चुके हैगा तो साढ़े इंटरव्यू तो बाद इस गल का जवाब सारे देना पेगा क्योंकि अगर सच्चाई के उत्ते अगर कोई पैरा नहीं दे रहा है मीडिया पक्षों असी कोशिश कर रहे हैं। राजेंद्रपाल सिंह जी तुहाडे ध्यान नाल तुसीं 84 अपनी हंडी बिताईए तुसीं भुगते हो कि उस वेले के हालात सन तुहाडे नाल तुहाडे परिवार के नाल तुसीं जिहड़े समां च निकले हो? बहुत भयंकर हालात सी जी, बहुत भयंकर हालात सीगे। उस वक्त रोंगटे खड़े होंगे ने अज भी अगर उन्होंने दिनों दिया खबरां गल्लां अगर सानू जो पता लग रहा जिस तरह मेरे फादर इन लॉ सोहरा साहब वो काम तो आ रहे थे उन्होंने नाल पार्टनर सी ते उन्होंने पता लग्या शकरपुर दे कोल उत्थे एक सड़क के उपर मंदिर जा बनया उहदे पिछे जो सानू दस्या गया बाद विच भी उत्थे पब्लिक छुप के खड़ी सी ते जदों गड्डी लेके निकले उत्थों तो वो अगे लंघ गए तो पिछे पब्लिक आ गई हो और अगों भी आ गई उन्होंने घेर लिया गया तो उन्होंने पता ही लग्या हूँ बोलता तो कोई नहीं सामने कोई नहीं आता पर हूँ दसण वाले ने दसिया भी उन्होंने बोनट के उपर उन्होंने उत्थे मारिया कुटिया वो भजन की कोशिश की उन्होंने गलिया तो बचाओ बचाओ कहते हुए तो जो सानू दसिया गया कुछ लोगों तो वह कहें भी उन्होंने मारते कुटते उत्थे लियाए तो बोनट खोल के उन्होंने उत्थे इंजन ते रख के तो उन्होंने अग लाती गई उन्होंने तो उन्होंने फिर गड्डी जलाती गई तो उन्होंने समान सानू मिलिया जी एक बैल्ट का बकल एक उन्होंने कड़ा एक टोटा माड़ा जा पगड़ी का जो पगड़ी उस दिनों बन के गई सी वह तो यह जे हालात तो असी जदों सानू पता लगे असी गए 5 तरीक नूं तो उदों
ਜਦੋਂ ਅਸੀਂ ਮਿਲੇ ਲੋਕਾਂ ਨੂੰ ਜਾ ਕੇ ਤਾਂ ਬਹੁਤ ਸਾਰੇ ਲੋਕਾਂ ਨੇ ਜੋ ਜੋ ਦੱਸਿਆ, ਜੋ ਜੋ ਗੱਲਾਂ ਹੋਈਆਂ, ਜੋ ਜੋ ਦੱਸਿਆ, ਬੜਾ ਭਿਅੰਕਰ ਸਮਾਂ ਸੀ, ਬਹੁਤ ਭਿਅੰਕਰ ਸਮਾਂ ਸੀਗਾ ਉਸ ਵਕਤ। ਔਰ ਇਹ 3 ਤਰੀਕ ਨੂੰ ਵੀ ਬੰਦ ਨਹੀਂ ਹੋਇਆ, 4 ਤਰੀਕ ਨੂੰ ਵੀ ਬੰਦ ਨਹੀਂ ਹੋਇਆ, 5 ਤਰੀਕ ਨੂੰ, 5 ਤਰੀਕ ਦੇ ਕਰੀਬ ਅਸੀਂ ਸ਼ਾਇਦ ਗਏ ਸੀ ਉੱਥੇ, ਅਤੇ ਜਿੱਥੇ ਮੇਰੇ ਸਹੁਰਾ ਸਾਹਿਬ ਦਾ ਘਰ ਸੀਗਾ ਗੋਬਿੰਦਪੁਰਾ ਐਕਸਟੈਂਸ਼ਨ, ਉਹਦੇ ਨਾਲ ਪਰਲੇ ਪਾਸੇ ਹੀ ਮੁਹੰਮਡਨ ਬਹੁਤ ਰਹਿੰਦੇ ਨੇ। ਅਤੇ ਮੈਨੂੰ ਉੱਥੇ ਪਤਾ ਲੱਗਿਆ ਵੀ ਉਹਨਾਂ ਨੇ ਮੌਬ ਨੂੰ ਰੋਕਿਆ, ਜਿਹੜਾ ਮੁਹੰਮਡਨ ਸੀਗੇ ਉੱਥੇ, ਜਿਹੜਾ ਉੱਧਰ ਨੂੰ ਸ਼ਕਰਪੁਰ ਵੱਲੋਂ ਮੈਨੂੰ ਇਹ ਉਹਨਾਂ ਨੇ ਦੱਸਿਆ ਸੀਗਾ ਉਸ ਵਕਤ ਵੀ ਮੁਹੰਮਡਨਸ ਨੇ ਉਹਨਾਂ ਨੂੰ ਆਉਣ ਨਹੀਂ ਦਿੱਤਾ, ਰੋਕਿਆ ਬੜਾ, ਅਤੇ ਬੜਾ ਬਚਾਅ ਹੋਇਆ ਉੱਥੇ। ਅਤੇ ਉਹ ਜੇ ਮੌਬ ਆਉਂਦਾ ਸੀ ਤਾਂ ਆਪਣੇ ਜਿਹੜੇ ਉਹ ਮਸਜਿਦ ਦੇ ਉੱਪਰ ਜਿਹੜੇ ਉਹ ਲਾਊਡ ਸਪੀਕਰ ਸੀ ਉਹਦੇ 'ਤੇ, ਮੈਨੂੰ ਅੱਜ ਵੀ ਯਾਦ ਹੈ ਚੰਗੀ ਤਰ੍ਹਾਂ, ਉਹ ਦੱਸਦੇ ਸੀਗੇ ਵੀ ਉਹ ਫਿਰ ਬੋਲਦੇ ਸੀ ਕਿ ਮੌਬ ਆ ਰਿਹਾ, ਹੁਸ਼ਿਆਰ ਹੋ ਜਾ, ਉਹ ਅਨਾਊਂਸਮੈਂਟ ਕਰ ਦਿੰਦੇ ਸੀਗੇ। ਅਤੇ ਮਤਲਬ ਹਾਲਾਤ ਇਹ ਸੀ ਜੀ ਵੀ ਇਹ ਪਤਾ ਨਹੀਂ ਸੀ ਵੀ ਅਗਲੇ ਮਿੰਟ ਕੀ ਹੋਣਾ, ਅਗਲੇ ਮਿੰਟ ਕੀ ਹੋਣਾ, ਇਹੋ ਜਿਹੇ ਹਾਲਾਤ ਬਣੇ ਹੋਏ ਸੀਗੇ। ਔਰ ਮੈਨੂੰ ਜਿੱਥੇ ਤੱਕ ਖਿਆਲ ਹੈ ਮੇਰੀ ਮਿਸਿਜ਼ ਦੇ ਚਾਚਾ ਜੀ ਦਾ ਲੜਕੇ ਸੀਗੇ ਇੱਕ, ਮੈਨੂੰ ਅੱਜ ਵੀ ਯਾਦ ਹੈ, ਉਹ ਕਹਿੰਦੇ ਮੈਂ DTC ਦੀ ਬੱਸ 'ਚ 6-7 ਤਰੀਕ ਦੇ ਆਸ ਪਾਸ ਦੀ ਗੱਲ ਹੈ ਕਿ ਮੈਂ DTC ਦੀ ਬੱਸ ਦੇ ਵਿੱਚ ਆ ਰਿਹਾ ਸੀ ਅਤੇ ਮੈਨੂੰ 6-7 ਤਰੀਕ ਦੇ ਆਸ ਪਾਸ ਵੀ ਉਹਦੇ 'ਤੇ ਅਟੈਕ ਹੋਇਆ ਬੱਸ ਦੇ ਵਿੱਚ। ਇਹੋ ਜਿਹੇ ਭਿਅੰਕਰ ਹਾਲਾਤ ਪੈਦਾ ਹੋ ਗਏ ਸੀਗੇ, ਕਰਦੇ ਗਏ ਸੀਗੇ। ਪਰ ਦੇਖੋ ਮੈਂ ਬੜੀ ਸਾਫ਼ ਔਰ ਸਪਸ਼ਟੀ ਗੱਲ ਕਰਾਂਗਾ, ਜਿਸ ਹਿਸਾਬ ਦੇ ਨਾਲ ਲੀਡਰਾਂ ਨੂੰ ਜ਼ਿੰਮੇਵਾਰੀ ਨਾਲ ਉਸ ਵਕਤ ਕੰਮ ਕਰਨਾ ਚਾਹੀਦਾ ਸੀ, ਉਹ ਗੱਲ ਕੰਮ ਹੋਇਆ ਨਹੀਂ ਜੀ। ਨਹੀਂ ਤਾਂ ਇਸ ਤਰ੍ਹਾਂ ਨਹੀਂ ਹੈ ਬਈ 38 ਸਾਲ ਕੁਛ ਨਾ ਹੋ ਸਕੇ। ਮੈਂ ਇਹੋ ਸਵਾਲ ਤੁਹਾਡੇ ਤੋਂ ਪੁੱਛਣ ਲੱਗਾ ਸੀ ਕਿ ਸਾਡੀਆਂ ਕਮੇਟੀਆਂ, ਅਸੀਂ ਅੱਜ ਦੀ ਮੌਜੂਦਾ ਕਮੇਟੀ ਦੀ ਗੱਲ ਨਾ ਕਰੀਏ, 38 ਸਾਲਾਂ 'ਚ ਨਾ ਜਾਣੇ ਕਿੰਨੇ ਲੀਡਰ ਬਣੇ, ਕਿੰਨੇ ਪ੍ਰਧਾਨ ਬਣੇ ਸਾਡੇ 84 ਦੀ ਲਾਸ਼ਾਂ ਨੂੰ ਵੇਚ ਕੇ। ਮੈਨੂੰ ਲਵ ਕਹਿਣ ਨੂੰ ਕੋਈ ਗੁਰੇ ਨਹੀਂ, ਸਾਡੇ ਆਗੂਆਂ ਨੇ ਹੀ ਸਾਡੇ 84 ਨੂੰ ਵੇਚਿਆ, ਜਿਹਦੇ ਕਰਕੇ ਉਹਨਾਂ ਨੇ ਤਾਂ ਆਪਣੀਆਂ ਜਗੀਰਾਂ ਬਣਾ ਲਈਆਂ, ਆਪਣੀਆਂ ਕੋਠੀਆਂ ਬਣਾ ਲਈਆਂ, ਮਗਰ 84 ਦੇ ਇਨਸਾਫ ਦੇ ਲਈ ਜਿਹੜੇ ਲੋਕ ਮਰੇ, ਜਿਨ੍ਹਾਂ ਨੇ ਜੀ ਗਵਾਏ, ਉਹ ਅੱਜ ਤਾਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। 38 ਸਾਲ ਦਾ ਤਜੁਰਬਾ, ਸਾਰੀਆਂ ਕਮੇਟੀਆਂ ਦੀ ਗੱਲ ਕਰਨਾ, ਮੈਂ ਇੱਕ ਧਿਰ ਦੀ ਗੱਲ ਹੀ ਨਹੀਂ ਕਰਦਾ। ਤੁਹਾਨੂੰ ਲੱਗਦਾ ਨਹੀਂ ਇਹਨਾਂ ਨੂੰ ਕਟਗਰੇ 'ਚ ਖੜਾ ਕਰਨਾ ਚਾਹੀਦਾ? ਕਰ ਦਿਓ ਜੀ ਕਟਗਰੇ 'ਚ ਖੜਾ ਇਹਨਾਂ ਦਾ, ਮੈਨੂੰ ਨਹੀਂ ਲੱਗਦਾ ਉਹਦੇ ਨਾਲ ਵੀ ਕੁਛ ਹੱਲ ਨਿਕਲੇਗਾ, ਕਿਉਂਕਿ ਅਸੀਂ ਉਹ ਲੋਕ ਹੈ ਇਹਨਾਂ ਨੂੰ ਲਿਆਉਣ ਵਾਲੇ, ਅਸੀਂ ਉਹ ਵਾਰ ਵਾਰ ਲਿਆਉਂਦੇ ਹਾਂ, ਸਾਡੇ ਕੋਲ ਕੋਈ ਆਲਟਰਨੇਟਿਵ ਨਹੀਂ ਹੈ। ਇੱਕ ਗਿਆ, ਦੂਸਰਾ ਆ ਗਿਆ, ਦੂਸਰਾ ਗਿਆ, ਫਿਰ ਪਹਿਲਾ ਆ ਗਿਆ, ਤੀਸਰਾ ਆ ਗਿਆ, ਇਹੀ ਹੋਣਾ ਜੀ। ਹੱਲ ਕੀ? ਹੱਲ ਤਾਂ ਜੀ ਜਰਨੈਲ ਕੋਈ ਨਿਕਲੇਗਾ, ਕੋਈ ਉੱਠੇਗਾ, ਰੱਬ ਦਾ ਪਿਆਰਾ, ਹੱਲ ਤਾਂ ਇਹੀ ਹੈ। ਮੈਂ ਤਾਂ ਇਹਨਾਂ ਦੇ 'ਤੇ ਤਾਂ ਮੈਂ ਆਸ ਨਹੀਂ ਰੱਖਦਾ ਹੈਗਾ ਕਿਸੇ 'ਤੇ, ਕਿਉਂਕਿ ਇਹ ਤਾਂ ਸਭ ਆਪਣੇ ਸਟਾਰ ਲਗਾਉਣ ਵਾਲੇ ਔਰ ਆਪਣੀਆਂ ਨੇਤਾਗਿਰੀ ਚਮਕਾਉਣ ਵਾਲੇ ਸਾਰੇ, ਭਾਵੇਂ ਕੋਈ ਵੀ ਹੈ ਜੀ, ਕੋਈ ਵੀ ਹੈ, ਭਾਵੇਂ ਜਿਹਨੇ ਸੇਵਾ ਕਰਨੀ ਹੈ ਉਹਨੂੰ ਪ੍ਰਧਾਨਗੀ ਦੀ, ਸੈਕਟਰੀ ਬਣੇ ਦੀ ਜਾਂ ਚੋਣ ਲੜਨ ਦੀ ਵੀ ਲੋੜ ਨਹੀਂ ਹੈ ਜੀ, ਕੀ ਲੋੜ ਹੈ? ਮੈਂ ਜੇ ਸੇਵਾ ਕਰਨੀ ਹੈ ਤਾਂ ਮੈਂ ਜੇ ਹੱਥੀ ਸੇਵਾ ਕਰਨੀ ਹੈ ਜਾ ਕੇ ਤਾਂ ਮੈਂ ਕਿਉਂ ਨਹੀਂ ਕਰਦਾਂਗਾ ਜਾ ਕੇ ਉੱਥੇ? ਮੈਂ ਆਪਣਾ ਜਿੱਥੇ ਕਾਰ ਸੇਵਾ ਚੱਲਦੀ ਹੈ ਮੈਂ ਤਸਲਾ ਢੋ ਦਾਂਗਾ, ਮੈਂ ਕਰ ਲਵਾਂਗਾ ਜੀ। ਜੇ ਮੈਂ ਪੈਸੇ ਦੇਣੇ ਨੇ ਮੈਂ ਗੁਪਤ ਚੁੱਪ ਕਰਕੇ, ਕੋਈ ਚੀਜ਼ ਜੇ ਉੱਥੇ ਜ਼ਰੂਰਤ ਹੈ, ਕੋਈ ਸੀਮੈਂਟ ਦੀ ਲੋੜ ਹੈ, ਲੋਹੇ ਦੀ ਲੋੜ ਹੈ, ਕੋਈ ਬਿਲਡਿੰਗ ਬਣ ਰਹੀ ਜਾਂ ਉੱਥੇ ਲੰਗਰ ਦੇ ਵਿੱਚ ਜੋ ਹਿੱਸਾ ਪਾਉਣਾ, ਮੈਂ ਚੁੱਪ ਕਰਕੇ ਪਾਵਾਂਗਾ ਜੀ, ਮੈਨੂੰ ਲੋੜ ਕੀ ਹੈ? ਔਰ ਇਹੀ ਕੁਛ ਕਰਦੇ ਹਾਂ ਅਸੀਂ ਤਾਂ, ਸਾਨੂੰ ਤਾਂ ਸਾਡੇ ਪਿਤਾ ਜੀ ਨੇ ਇਹੀ ਕੁਛ ਸਿਖਾਇਆ, ਸਾਨੂੰ ਕੋਈ ਲੋੜ ਨਹੀਂ ਹੈਗੀ। ਉਹ ਚਾਹੁੰਦੇ ਤਾਂ ਉਹ ਮੈਂਬਰ ਪਾਰਲੀਮੈਂਟ ਬਣ ਜਾਂਦੇ, ਬੀਬੀ ਨੇ, ਇੰਦਰਾ ਨੇ ਬੁਲਾਇਆ ਸੀ ਉਹਨਾਂ ਨੂੰ, ਉਹ ਦੇਣਾ ਚਾਹੁੰਦੀ ਸੀ ਟਿਕਟ ਉਹਨਾਂ ਨੂੰ, ਉਹਨਾਂ ਨੇ ਇਨਕਾਰ ਕਰਤਾ ਸੀਗਾ। ਸਾਨੂੰ 1980 'ਚ ਜਦੋਂ ਐਮਰਜੈਂਸੀ ਤੋਂ ਬਾਅਦ ਤਾਂ ਬੁਲਾਇਆ ਗਿਆ ਸੀ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਕਿਰਦਾਰ, ਸਾਡੇ ਪਿਤਾ ਜੀ ਦਾ ਕਿਰਦਾਰ ਐਸਾ ਸੀਗਾ, ਕਿਉਂਕਿ ਉਹਨੇ
पाँच साल बोर्ड के जनरल सैकटर रहे ने इतने इसी दिल्ली सिख गुरद्वारा बोर्ड के हो ते उन्होंने उन्होंने दिनों च बड़े काम किए। सुभाष चंद्र बोस की एक किसी नूं किते हिस्ट्री च मैनू नहीं पता हैगा किसी नूं पता भी है कि नहीं पर जरूर किते ना किते हिस्ट्री जरूर होएगा सुभाष चंद्र बोस की उन्होंने इत्थे जलसा करवाया सीगा सीसगंज साहब के सामने जिथे हुण मैट्रो स्टेशन बन गया उत्थे खाली प्लॉट होंदा खाली जगह लंगर वगैरह लगदा हाँ जी हाँ उत्थे जी और उत्थे सर्दियां दिन सी शाम वेले जदों नेरा पैण वाला सीगा उदों और उत्थे पता लग गया सी आई डी के थ्रू पुलिस वालों भी सुभाष ने इत्थे सुभाष चंद्र बोस ने आना है तो उत्थे उन्होंने वह भाषण करवा के तो लाइटा बंद करवा के सुभाष चंद्र बोस नूं गुरुद्वारे दे विच दी कढ के पिछले पासे एक छोटी गली पैंदी है सड़क है छोटी जी सीसगंज साहब के पिछले पासे मैनू दसदे हुंदे सी मैं देखिया भी है हुण मैनू पता नहीं की है उत्थे पिछे उहदे च छोटी जी खिड़की जिथों बंदा चुक के परले पासे निकल सकदा सी उत्थों उन्हां नूं कढ के फादर साहब मेरे उन्होंने लैके गए मेटकाफ हाउस के कोल जमुना ते उत्थे जमुना के कंढे ते उदों क्योंकि इको पुल हुंदा सीगा जमुना क्रॉस करन दा पुराना जिहड़ा पुल लोहे वाला ते उत्थे एक कोई मुसलमान सी जो किश्ती दे थ्रू लोगों नूं उत्थों जमुना पार करवाउंदा हुंदा सी तो फादर साहब उन्होंने दिने कह के आए थे भी मेरा एक पेशेंट है हिंदू राव हॉस्पिटल उपर जिहड़ा पुराने वक्त का बनया वा अंग्रेजों के टाइम का तो वो कहते भी मैं उत्थों अपना ले आना है एक पेशेंट नूं ते भाई तू सानू यार इंतजार करी भाई पार करा दी तो उहदे थ्रू किश्ती तो पार करा के ते फिर अगे उन्होंने गड्डी मंगाई हुई सी अपनी साडा टैक्सियां दा काम सी फादर साहब 1936 च आके उन्होंने स्टार्ट किया सी इत्थे काम टैक्सियां दा पंजाब तो आके ते ओ फिर उन्होंने उत्थों एक कोई बंगाली ऑफिसर सीगा मेरठ कैंट दे उत्थे छड़ के आए सी सुभाष चंद्र बोस नूं ते जदों फिर अंग्रेजां दा एक मेन ऑफिस हुंदा सी जिहड़ा टाउन हॉल है फिर फादर साहब ने और साढ़े चाचा जी ने उन्हों का नाम आ गया उन्होंने अग लाई सी टाउन हॉल में अग ला दी सी ते एक सार्जेंट हुंदा सी उस वक्त मैनू नाम याद नहीं आ रहा उहदा वह दसदे सी कि वह लाल किले तो घोड़े ते बैठ के डंडा लेके घोड़ा भजाउंदा हुंदा सी फतेहपुरी मस्जिद तक जिहड़ा घोड़े थले आ गया जां उहदे डंडा हथ च हुंदा सी उहदे हथ च आ गया वह मारदा चला जांदा सी फिर फादर साहब ने परले पासे सड़क तो पार बरांडे दे च पिलर नूं रस्सा बन के ते इधर आप बैठ गए सीसगंज गुरुद्वारे दे गेट ते ते वो जदों उधरों आया ते उहनूं रस्सा खिंचिया वो डेग लिया उहनूं ते वो डेग के उहदी जिहड़ा हैट सीगा उहनूं डंडे दे उपर जिहड़ा वो डंडा सी उसी दे उपर डंडे दे उपर रख के उहनूं अग ला के वो हैट घुमा के फिर मतलब फादर साहब फिर वो ਉਹੀ ਰੂਟ ਪਕੜ ਕੇ ਪਿੱਛੋਂ ਨਿਕਲ ਗਏ ਉਹ ਅਤੇ ਉਹ ਸਾਰਾ ਕੁਝ ਸੀਗਾ ਫਿਰ ਇਸੀ ਕਰਕੇ ਫਿਰ ਫਾਦਰ ਸਾਹਿਬ ਨੂੰ ਜਿਹੜਾ ਹੈ ਉਹ ਇਸ਼ਤਿਹਾਰੀ ਮੁਜਰਮ ਉਹਨਾਂ ਨੇ ਬਣਾ ਦਿੱਤਾ ਡਿਕਲੇਅਰ ਹੋ ਗਏ ਕਿ ਦੇਖਦੇ ਹੀ ਵਾਂਟਡ ਗੋਲੀ ਮਾਰ ਦਿਉ ਫਿਰ ਇਹ ਉਸ ਵਕਤ ਤਾਂ ਸਾਰਾ ਇੱਕੋ ਹੀ ਸੀ ਹੁਣ ਪੰਜਾਬ ਬਣਿਆ ਅਤੇ ਪਰਲੇ ਪਾਸੇ ਲਾਇਲਪੁਰ ਉੱਧਰ ਨੂੰ ਨਿਕਲ ਗਏ ਸੀ ਇਹ ਉੱਧਰ ਚਲੇ ਗਏ ਸੀ ਫਿਰ ਇਹਨਾਂ ਨੂੰ ਪਤਾ ਲੱਗਿਆ ਖਬਰਾਂ ਵੀ ਤੂੰ ਵਾਪਸ ਆ ਜਾ ਨਹੀਂ ਤਾਂ ਹੁਣ ਉਹ ਤੇਰੇ ਜਿਹੜੇ ਘਰ ਦੇ ਬੰਦਿਆਂ ਨੂੰ ਚੁੱਕਣ ਲੱਗੇ ਨੇ ਹੁਣ ਉਹ ਘਰਦਿਆਂ ਨੂੰ ਚੁੱਕਣਗੇ ਤੁਹਾਡੀਆਂ ਜੋ ਕੁਛ ਵੀ ਹੈ ਉਹ ਅਟੈਚ ਕਰਨਗੇ ਜ਼ਬਤ ਕਰ ਲੈਣਗੇ ਫਿਰ ਫਾਦਰ ਸਾਹਿਬ ਉੱਥੋਂ ਆਏ ਸੀ ਆ ਕੇ ਉਹਨਾਂ ਨੇ ਕੁੰਵਰ ਮਹਿੰਦਰ ਸਿੰਘ ਬੇਦੀ ਉਦੋਂ ਹੋਇਆ ਕਰਦੇ ਸੀਗੇ ਮੈਜਿਸਟਰੇਟ ਉਹਨਾਂ ਦੀ ਕੋਠੀ ਉਹਨਾਂ ਦੇ ਨਾਲ ਇਹਨਾਂ ਦੀ ਯਾਰੀ ਸੀ ਉਹਨਾਂ ਦੀ ਕੋਠੀ ਸ਼ਾਮੀ ਆਏ ਸ਼ਾਮੀ ਉਹਨਾਂ ਦੇ ਕੋਲ ਰੁਕੇ ਉਹਨੇ ਕਿਹਾ ਤੂੰ ਕਿੱਥੇ ਫਿਰ ਰਿਹਾ ਤੈਨੂੰ ਪਤਾ ਨਹੀਂ ਤੈਨੂੰ ਤਾਂ ਦੇਖਦੇ ਉਹਨਾਂ ਨੇ ਗੋਲੀ ਮਾਰ ਦੇਣੀ ਹੈ ਅਤੇ ਉਹਨਾਂ ਦੇ ਨਾਲ ਸਵੇਰੇ ਫਿਰ ਗੱਡੀ ਵਿੱਚ ਜਿੱਥੇ ਪਿਛਲੇ ਪਾਸੇ ਸੀਟ ਤੋਂ ਥੱਲੇ ਪੈਰ ਰੱਖੀਦੇ ਨੇ ਉੱਥੇ ਉਹਨਾਂ ਨੇ ਉਹਨੂੰ ਫਾਦਰ ਸਾਹਿਬ ਨੂੰ ਲੰਮੇ ਪਾਇਆ ਵੀ ਥੱਲੇ ਇੱਥੇ ਲੰਮੇ ਪੈ ਜਾ ਤਾਂ ਕਿ ਦਿਖੇ ਨਾ
ਤੇ ਸਿੱਧਾ ਉੱਥੇ ਲੈ ਗਏ ਕਸ਼ਮੀਰੀ ਗੇਟ। ਅੱਜ ਕੱਲ੍ਹ ਜਿਹੜਾ ਰਿਟਸ ਪਿਕਚਰ ਹਾਲ ਹੈ ਉਹਦੇ ਪਿਛਲੇ ਪਾਸੇ ਉਸ ਉਦੋਂ ਉੱਥੇ ਹੁੰਦੇ ਸੀਗੇ ਸਾਡੀ ਕਚਹਿਰੀ, ਉੱਥੇ ਲਿਜਾ ਕੇ ਉਹਨਾਂ ਨੇ ਉਹਨਾਂ ਦੀ ਗ੍ਰਿਫਤਾਰੀ ਦਿਖਾ ਕੇ ਕੌਰ ਰਮਿੰਦਰ ਸਿੰਘ ਬੇਦੀ ਨੇ ਅਤੇ ਉਹਨਾਂ ਨੂੰ ਜੇਲ੍ਹ ਭੇਜਤਾ ਸੀ। ਇਸ ਤਰ੍ਹਾਂ ਦੇ ਫਾਦਰ ਸਾਹਿਬ ਨੇ ਕਾਰਨਾਮੇ ਕੀਤੇ ਅਤੇ ਉਹਨਾਂ ਤੋਂ ਮੈਨੂੰ ਬਹੁਤ ਕੁਛ ਮਿਲਿਆ ਸੀ, ਸਿੱਖਣ ਨੂੰ ਬਹੁਤ ਕੁਛ, ਜਜ਼ਬਾ ਬੜਾ ਕੁਛ। ਮੌਜੂਦਾ ਦੀ ਗੱਲ ਕਰੀ ਹਾਲਾਤਾਂ ਦੀ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚਿੱਠੀ ਲਿਖੀ ਹੈ, ਮੇਰਾ ਬੜਾ ਸਿੱਧਾ ਔਰ ਕੌੜਾ ਸਵਾਲ ਹੈਗਾ, ਤੁਹਾਨੂੰ ਉਮੀਦ ਹੈ ਕਿ SGPC ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜਿਨ੍ਹਾਂ ਤੱਕ ਤੁਸੀਂ ਆਪਣੀ ਚਿੱਠੀ ਪਹੁੰਚਾਈ ਹੈ ਉੱਥੇ ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਇਮਾਨਦਾਰੀ ਨਾਲ ਮਿਲੇਗਾ। ਦੇਖੋ ਇਸ ਤਰ੍ਹਾਂ ਜੀ, ਪੂਰੇ ਸਿੱਖ ਜਗਤ ਦਾ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਜਿਹੜਾ ਹੈ ਉਸੇ ਨੂੰ ਦੇਖਦਾ ਪੂਰਾ ਸਿੱਖ ਜਗਤ। ਮਗਰ ਵਿਵਾਦਾਂ 'ਚ ਫਿਰ ਉਹੀ ਅਕਾਲ ਤਖਤ ਸਾਹਿਬ ਜੀ ਰਹਿੰਦੇ ਨੇ, ਗਲਤ ਫੈਸਲੇ ਵੀ ਉਸੇ ਧਿਰ ਤੋਂ ਹੀ ਲਿੱਤੇ ਜਾਂਦੇ। ਉਸ ਤੋਂ ਬਾਵਜੂਦ ਵੀ ਜੀ ਸਿੱਖਾਂ ਨੂੰ ਆਸ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਤੋਂ ਹੀ ਹੈ। ਔਰ ਮੇਰੀ ਉਮੀਦ ਹੈ ਮੈਨੂੰ ਅੰਦਰੋਂ ਮੈਨੂੰ ਕਿ ਜਿਹੜਾ ਹੈ ਉੱਥੋਂ ਕੁਛ ਉਮੀਦ ਹੈ, ਅੱਜ ਵੀ ਮੈਨੂੰ ਹੈ ਉਮੀਦ 100% ਵੀ ਉੱਥੋਂ ਕੁਛ ਮਿਲੇਗਾ, ਇਨਸਾਫ ਮਿਲੇਗਾ। ਔਰ ਕਿਉਂਕਿ ਜੇ ਸਿੱਖ ਅਕਾਲ ਤਖਤ ਸਾਹਿਬ ਤੋਂ ਟੁੱਟ ਗਿਆ ਤਾਂ ਇਹ ਸਮਝ ਲਓ ਫਿਰ ਤਬਾਹੀ ਹੈ ਜੀ। ਸਾਡੇ ਕੋਲ ਇੱਕ ਇਸ ਵਕਤ ਇੱਕ ਹੈ ਤਾਂ ਸਹੀ ਪਿੱਲਰ ਜਿਹਦੇ ਨਾਲ ਅਸੀਂ ਜੁੜੇ ਹੋਏ ਹਾਂ, ਪੂਰੇ ਸਿੱਖ ਜਗਤ ਜੁੜਿਆ ਹੋਇਆ ਉਹਦੇ ਨਾਲ, ਪੂਰੇ ਦੁਨੀਆ ਦਾ ਸਿੱਖ ਜਗਤ ਜੁੜਿਆ ਹੋਇਆ ਉਸ ਦੇ ਨਾਲ। ਜਿੱਦਣ ਇਹ ਨਹੀਂ ਰਿਹਾ, ਜੋ ਇਹ ਮੈਂ ਦੇਖ ਰਿਹਾ ਮੈਨੂੰ ਲੱਗਦਾ ਹੈ ਕਿ ਕੋਸ਼ਿਸ਼ ਵੀ ਕਰ ਰਹੇ ਨੇ ਇਸ ਨੂੰ ਨੇਸਤਨਾਮੂਦ ਕਰਨ ਦੀ, ਬਈ ਇੱਥੋਂ ਅਗਰ ਸਿੱਖ ਟੁੱਟ ਜਾਏ ਤਾਂ ਸਿੱਖਾਂ ਕੋਲ ਕੁਛ ਨਹੀਂ ਰਹਿਣਾ ਹੈਗਾ, ਫਿਰ ਇੱਧਰ ਨੂੰ ਮੂੰਹ, ਇੱਧਰ ਨੂੰ ਮੂੰਹ, ਇੱਧਰ ਉੱਧਰ ਨੂੰ ਭੱਜਣਗੇ। ਅੱਜ ਹਰੇਕ ਬੰਦਾ ਦੇਖਦਾ ਤਾਂ ਹੈ, ਉਹਨੂੰ ਆਸ ਉਮੀਦ ਤਾਂ ਹੈ ਨਾ ਬਈ ਇੱਕ ਚੀਜ਼ ਹੈ, ਉਹਨੂੰ ਆਸ ਉਮੀਦ ਤਾਂ ਹੈ, ਮਿਲ ਰਿਹਾ ਨਹੀਂ ਮਿਲ ਰਿਹਾ, ਥੋੜ੍ਹਾ ਮਿਲ ਰਿਹਾ ਜ਼ਿਆਦਾ ਮਿਲ ਰਿਹਾ, ਇੱਕ ਉਮੀਦ ਹੈ। ਔਰ ਉਮੀਦ 'ਤੇ ਦੁਨੀਆ ਕਾਇਮ ਹੈ, ਔਰ ਇਹ ਲੱਗਦਾ ਹੈ ਵੀ ਅੱਜ ਨਹੀਂ ਕੱਲ੍ਹ ਚਲੋ ਇਨਸਾਫ ਮਿਲੇਗਾ। ਮੈਨੂੰ 100% ਉਮੀਦ ਹੈ ਇਨਸਾਫ ਮਿਲੇਗਾ, ਅੱਜ ਨਹੀਂ ਮਿਲੇਗਾ ਕੱਲ੍ਹ ਮਿਲੇਗਾ। ਕੋਈ ਨਾ ਕੋਈ ਯੋਧਾ, ਮਹਾਰਾਜ ਦੀ ਐਡੀ ਬੜੀ ਦੇਣ ਹੈ, ਸਿੱਖ ਜਿਹੜਾ ਕੌਮ ਹੈ ਉਹ ਬਿਲਕੁਲ ਵੱਖਰੀ ਕੌਮ ਬਣਾਤੀ ਪੂਰੇ ਪੂਰੀ ਦੁਨੀਆ 'ਚ, ਜਿਹਦੀ ਪਹਿਚਾਣ ਹੀ ਅਲੱਗ ਹੈ। ਪਿਛਲਾ ਬਹੁਤ ਸਮਾਂ ਐਸਾ ਗਿਆ ਠੀਕ ਹੈ, ਮਗਰ ਇਸ ਵਕਤ ਜਿਹੜੀਆਂ ਸਿੱਖ ਵਿਰਸੇ ਦੀਆਂ ਗੂੰਜਾਂ ਪੂਰੇ ਬ੍ਰਹਿਮੰਡ 'ਚ ਪੈ ਰਹੀਆਂ, ਮੈਨੂੰ ਉਮੀਦ ਹੈ ਆਉਣ ਵਾਲਾ ਸਮਾਂ ਬੜੀ ਛੇਤੀ ਕੋਈ ਯੋਧਾ ਆਏਗਾ ਜੋ ਸੰਭਾਲੇਗਾ ਸਾਰਾ ਕੁਛ। ਬਿਲਕੁਲ ਸੰਗਤ ਜੀ, ਜਿਸ ਤਰੀਕੇ ਨਾਲ ਇੱਕ ਜਜ਼ਬਾਤੀ ਗੱਲਬਾਤ ਅਸੀਂ ਕੀਤੀ ਸਰ ਰਜਿੰਦਰਪਾਲ ਸਿੰਘ ਹੋਰਾਂ ਦੇ ਨਾਲ, ਹਕੀਕਤ ਵਿੱਚ ਸਾਨੂੰ ਸਾਡੇ ਵੈਰੀਆਂ ਨੇ ਇਨਸਾਫ ਕੀ ਦੇਣਾ ਹੈਗਾ, ਉਮੀਦਾਂ ਹੁਣ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਟਿੱਕੀਆਂ ਨੇ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਬਣੇ ਉਸ ਤਖਤ ਦੇ ਉੱਤੇ ਅੱਜ ਬੇਸ਼ੱਕ ਦੁਨੀਆ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ, ਮਗਰ ਜਵਾਬਦੇਹੀ ਉਸੇ ਤਖਤ 'ਤੇ ਬੈਠੇ ਹੁਣ ਵਜ਼ੀਰਾਂ ਦੀ ਹੈ, ਸਾਡੇ ਜਥੇਦਾਰਾਂ ਦੀ ਹੈ ਕਿ ਜਿਸ ਵੇਲੇ ਕੌਮ ਪੂਰੀ ਦੁਨੀਆ ਤੋਂ ਨਿਰਾਸ਼ ਹੋ ਜਾਂਦੀ ਹੈਗੀ ਹੈ, ਉਮੀਦ ਕਰਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੁੰਡੇਰ ਦੇ ਉੱਤੇ ਜਿਹੜੇ ਬੈਠੇ ਨੇ ਸਾਡੇ, ਉਹਨਾਂ ਨੇ ਇਸ ਮਸਲੇ ਦੇ ਉੱਤੇ ਕੀ ਕਰਨਾ। ਚਿੱਠੀ ਲਿਖੀ ਗਈ ਹੈ, ਸਬੂਤਾਂ ਦੀ ਗੱਲ ਕੀਤੀ ਗਈ ਹੈ, ਗਵਾਹ ਸਾਡੇ ਨਾਲ ਬੈਠੇ ਨੇ ਸਰ ਰਜਿੰਦਰਪਾਲ ਸਿੰਘ। ਹੁਣ ਆਪਾਂ ਉਮੀਦ ਕਰਾਂਗੇ ਸਾਡੀ ਕਮੇਟੀਆਂ ਵੱਲੋਂ, ਸਾਡੇ ਜਥੇਦਾਰਾਂ ਦੇ ਵੱਲੋਂ ਕਿ ਉਹ ਕੀ ਪੱਖ ਰਹਿੰਦੇ ਨੇ, ਉਮੀਦ ਕਰਾਂਗੇ ਆਉਣ ਵਾਲੇ ਦਿਨਾਂ ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦਾ ਇਸ ਸਾਰੇ ਮਸਲੇ ਦੇ ਉੱਤੇ ਕੀ ਕਹਿਣਾ। ਅਸੀਂ ਆਪਣੇ TV84 ਦੇ ਪਲੇਟਫਾਰਮ ਦੇ ਉੱਤੇ ਉਹ ਜਵਾਬ ਵੀ ਤੁਹਾਡੇ ਕੋਲ ਲੈ ਕੇ ਆਵਾਂਗੇ। ਨਾਲ ਇਸ ਵੇਲੇ ਜਿਹੜੇ ਨੇ ਸਰ ਰਜਿੰਦਰਪਾਲ ਸਿੰਘ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਾਂਗੇ, ਇਹਨਾਂ ਨੇ ਉਹ ਖੁਲਾਸੇ ਕੀਤੇ ਨੇ ਜਿਨ੍ਹਾਂ ਨੂੰ ਅੱਜ ਦੇ ਮੌਜੂਦਾ ਹਾਲਾਤਾਂ ਦੇ ਵਿਚਕਾਰ ਉਮੀਦ ਸੀ ਕਿ ਕੋਈ ਸੱਚ ਦੀ ਗੱਲ ਕਰੇ, ਪ੍ਰਤੱਖ ਆਈ ਵਿਟਨੈਸ ਕਹਿ ਲਈਏ, ਗਵਾਹ ਕਹਿ ਲਈਏ, ਜਿਉਂਦਾ ਜਾਗਦਾ ਇੱਕ ਸਿੱਖ ਆਪਣੇ ਹੱਕ ਦੀ ਗੱਲ ਕਰ ਰਿਹਾ ਹੈਗਾ। ਹੁਣ ਦੇਖਦੇ ਹਾਂ ਸਾਡੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਨੇ, ਸਾਡੀ ਧਾਰਮਿਕ ਧਿਰਾਂ ਨੇ ਇਸ ਮਸਲੇ ਦੇ ਉੱਤੇ ਕੀ ਕਹਿੰਦੀਆਂ ਨੇ। ਲੈਣੇ ਸਰ ਰਜਿੰਦਰਪਾਲ ਸਿੰਘ ਜੀ ਤੁਹਾਡੇ ਤੋਂ ਇਜਾਜ਼ਤ, ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।